सियासी तौर पर काफ़ी कहिंदे खिचड़ी पक रही है। केजरीवाल साहब पंजाब आते हैं तो देखा जाता कि जो भी आते हैं उन्होंने हर एक गेड़े च आम आदमी पार्टी का आगू कांग्रेस च शामिल हो जाता, पर सिक्ख्या मंत्री दिल्ली के उन्होंने आंकड़े पेश किए तो पंजाब के सिक्ख्या मंत्री कह रहे हैं कि आंकड़े फर्जी ने। केजरीवाल ही फर्जी हो तो उसका मंत्री डिप्टी सीएम भी फर्जी हो, उन्होंने एक गल पुछो भी जड़े स्कूल तो ही दिखा रहे हो शीशा जिन्हों कहते ना गली बाती मैं वड्डी ते करतूती मेरी जठाणी, बई पहले ये तो दस दे कि कोई जदों की सरकार बनी है एक भी स्कूल बनाया? आ जड़े स्कूल दिखा रहे हैं ये केजरीवाल ने बनाए? कोई ये तो शीला दीक्षित टाइम के स्कूल बने हैं, ये कांग्रेस की सरकार जी 15 साल की सी सारी डिवेलपमेंट हुई है, ये तो उन्होंने दिखाता फिर दे भी एक भी कॉलेज नहीं बनाया, एक स्कूल नहीं बनाया, एक अस्पताल नहीं बनाया, पता नहीं किड़िया डींगा मारते फिरते हैं। और कोई एक बंद ने नौकरी दी हो, कोई सफाई कर्मचारी भर्ती किए हो, कोई पक्के किए हो, कोई मुलाजम पक्के किए हो, कोई टीचर पक्के किए हो, कोई टीचर नवी भर्ती की हो, तो फ्रॉड आदमी इतने आके गल करते अपना उत्थे का इन्हों चाहिए, इतने तो झाड़ू खिल रहा पाया बेचारा वो तो नहीं कट्ठा होना हूँ दिल्ली सामन कि ना उड़ जाए इन्होंने तो यहोजी चीज़ों को लैके गुमराह की राजनीति हो रही है। कि आके इतने मॉडल लिया के आना चाहते हैं केजरीवाल का फ्रॉड मॉडल फेल मॉडल वो लागू इतने नहीं होए। बादल साहब कहते हैं कि जो चोन मैनीफेस्टो हों लीगल किया जाए, कांग्रेस पार्टी ने जो वादे किए तो पूरे हुए। जब मोगे गए सिद्धू साहब कि मैं अमन अनसन से बह जूँगा तो की लगता कि वो जी रिपोर्ट की वो गल कहते हैं कि सार्वजनिक होनी चाहिए? कोई गल नहीं जल्दी है, अजकल जफ्फियां पै रही ने तो की लगता कि आने दिनों के कैप्टन साहब ही कांग्रेस लिए चुनौती हो जाएंगे? भाई इन्होंने दोनों गलों का फैसला उन्होंने दोनों मुख्यमंत्रियों को देना चाहिए। तुसी देख रहे हो जगवाणी टीवी, गल चसदी होवे तो गलबात करनी बनती है, तो कम जब बहुत चंगा होवे तो उसके बारे जानकारी लेने बहुत जरूरी हो जाती है, लेकिन कई गल्लां होंदियां परिवार के उन्हां बारे भी गल्लां तरह तरह दी होंदियां, सवाल उठने शुरू हो जाते। चंगे कम चन्नी सरकार कर रही है तो साडे नाल कैबिनेट मंत्री राजकुमार वेरका साहब मौजूद ने। वेरका साहब बहुत बहुत स्वागत है। बहुत धन्यवाद। जगबाणी टीवी देखने वाले सारे दर्शकों नूं मेरे वल्लों प्यार भरी सति श्री अकाल, नमस्कार। तो वेरका साहब मेडिकल कॉलेज मेडिकल महकमा तुहाडे कोल आ पूरा जदों तो आए हो, लगातार तुसीं पंजाब दे विच विचर रहे हो, संगरूर दे विच चन्नी साहब ने नवा नींह पत्थर रखता कॉलेज का, उस तो बाद कई होर भी थावां ने माझे मालवे दुआबे दे विच, ते कित्थे करके काम पहुँच गया ते कदों तक जिहड़े तुसीं, मैं कल परसों भी देखिया तुसीं होर भी नींह पत्थर दे मौके पहुँचे हुए सी, लगातार जिहड़े चांसलर ने यूनिवर्सिटियां दे या कॉलेजां दे उन्हां नाल भी राबता कर रहे ने, कदों तक ये काम जिहड़े ने पूर्ण तौर ते हो जाणगे? असी 6 मेडिकल कॉलेज जड़े है वो नवें उसारन जा रहे हैं, उन्होंने संगरूर है, मलेरकोटला है, मोहाली है, हुशियारपुर है, कपूरथला है, ये सारे जड़े है उन्होंने काम प्रोसैस है, और 10 दिन के अंदर अंदर असी इन्हों नींह पत्थर रखा। तो एक स्टाफ की काफ़ी किल्लत देखी जाती है, जिहड़ियां गल्लां सामने आउंदियां ने, तो कोरोना काल वेले भी काफ़ी हुण संघर्ष कर रहे हैं कर्मचारी, तो उन्होंने मंगां नूं कदों तक मन लिया जाएगा, तो जिहड़ियां वैकेंसियां खाली पईयां ने उन्हां तक कदे तक भरिया जाएगा? कल मुख्यमंत्री जी ने जिहड़े सब तो वड्डे डिपार्टमेंट है, चाहे हैल्थ डिपार्टमेंट है, एजुकेशन डिपार्टमेंट है, और मेडिकल हैल्थ, इन्हां सारिआं दा रिव्यू कीता, और जिन्हें भी साडे कर्मचारियों दीआं मंगां है जां उन्हां नूं पक्कियां करना है या उन्हां दीआं होर समस्यावां, उन्हां दे उपर विस्तार दे नाल 4 घंटे मंथन होया, और बहुत सारे जिहड़े आ फैसले मुलाजमां दे हक च लै गए, नवीं भर्ती वास्ते भी मुख्यमंत्री जी ने हरी झंडी देती है, और सारे महकमें दे विच जिहड़ियां भर्तियां फौरी तौर पर खुल गईआं। कोरोना काल वेले जिन्हां ने संघर्ष करिया सी, जिंदगी दी जंग लोकां दी बचाई सी, ते हुण ओह वी संघर्ष कर रहे ने, तुसीं पटियाले च गए सी ते तुसीं कहा सी कि उन्हां नूं रीज्वाइनिंग हो रही है, तो कदों तक सारिआं दी हो जाएगी? वह अज तो ही ऑर्डर हो गए, तुहाडा चैनल देख रहे सारे दर्शकों नूं, और खास करके उन्हां लोकां नूं जिहड़े लोग खबर की वेट कर रहे, चाहे अंबरसर, फरीदकोट, पटियाला, ये सारे कर्मचारी जिहड़े कोरोना दौरान रखे सी, जिन्हां नूं कि क्योंकि केंद्र सरकार दे फंड दे नाल सी उन्हां नूं कढ दित्ता गया सी, हुण पंजाब सरकार ने फैसला किया कि उन्हां नूं बिल्कुल नहीं कढ़िया जाएगा, उन्हां नूं दोबारा तो जिहड़ा है वो अज तो नौकरी ते रख लिया गया। ते वेरका साहब तुहाडे जिहड़ा डिपार्टमेंट सी उहदे बारे तां गल्लां बातां हो गईआं, थोड़ा जिहा एक सियासी तौर पर काफ़ी कहिंदे खिचड़ी पक रही आ, केजरीवाल साहब पंजाब आउंदे ने तां देखिआ जांदा कि जदों भी आउंदे ने उन्हां दे हर एक गेड़े च आम आदमी पार्टी दा आगू कांग्रेस च शामिल हो जांदा, पर सिक्ख्या मंत्री दिल्ली दे उन्होंने आंकड़े पेश किए तो पंजाब के सिक्ख्या मंत्री कह रहे हैं कि आंकड़े फर्जी ने? भी वो केजरीवाल ही फर्जी हो
ਅਤੇ ਉਹਦਾ ਮੰਤਰੀ ਡਿਪਟੀ ਸੀ ਐੱਮ ਵੀ ਫਰਜ਼ੀ ਹੋ, ਉਹਨਾਂ ਨੂੰ ਇੱਕ ਗੱਲ ਪੁੱਛੋ ਵੀ ਜਿਹੜੇ ਸਕੂਲ ਤੁਸੀਂ ਦਿਖਾ ਰਹੇ ਹੋ ਸ਼ੀਸ਼ਾ, ਜਿਹਨੂੰ ਕਹਿੰਦੇ ਨਾ ਗੱਲੀ ਬਾਤੀ ਮੈਂ ਵੱਡੀ ਅਤੇ ਕਰਤੂਤੀ ਮੇਰੀ ਜਠਾਣੀ, ਬਈ ਪਹਿਲੇ ਇਹ ਤਾਂ ਦੱਸ ਦੇਵੇ ਕਿ ਕੋਈ ਜਦੋਂ ਦੀ ਸਰਕਾਰ ਬਣੀ ਹੈ ਇੱਕ ਵੀ ਸਕੂਲ ਬਣਾਇਆ? ਆਹ ਜਿਹੜੇ ਸਕੂਲ ਦਿਖਾ ਰਹੇ ਆ ਇਹ ਕੇਜਰੀਵਾਲ ਨੇ ਬਣਾਏ ਕੋਈ? ਇਹ ਤਾਂ ਸ਼ੀਲਾ ਦੀਕਸ਼ਿਤ ਦੇ ਟਾਈਮ ਦੇ ਸਕੂਲ ਬਣੇ ਆ, ਇਹ ਕਾਂਗਰਸ ਦੀ ਸਰਕਾਰ ਜਿਹੜੀ 15 ਸਾਲ ਦੀ ਸੀ ਉਹਦੇ 'ਚ ਸਾਰੀ ਡਿਵੈਲਪਮੈਂਟ ਹੋਈ ਹੈ। ਇਹ ਤਾਂ ਉਹਨਾਂ ਨੂੰ ਦਿਖਾਉਂਦਾ ਫਿਰਦੇ ਬਈ ਇੱਕ ਵੀ ਕਾਲਜ ਨਹੀਂ ਬਣਾਇਆ, ਇੱਕ ਸਕੂਲ ਨਹੀਂ ਬਣਾਇਆ, ਇੱਕ ਹਸਪਤਾਲ ਨਹੀਂ ਬਣਾਇਆ, ਪਤਾ ਨਹੀਂ ਕਿਹੜੀਆਂ ਡਿੰਗਾਂ ਮਾਰਦੇ ਫਿਰਦੇ ਆ। ਔਰ ਕੋਈ ਇੱਕ ਬੰਦੇ ਨੂੰ ਨੌਕਰੀ ਦਿੱਤੀ ਹੋਵੇ, ਕੋਈ ਸਫਾਈ ਕਰਮਚਾਰੀ ਭਰਤੀ ਕੀਤੇ ਹੋਣ, ਕੋਈ ਪੱਕੇ ਕੀਤੇ ਹੋਣ, ਕੋਈ ਮੁਲਾਜ਼ਮ ਪੱਕੇ ਕੀਤੇ ਹੋਣ, ਕੋਈ ਟੀਚਰ ਪੱਕੇ ਕੀਤੇ ਹੋਣ, ਕੋਈ ਟੀਚਰ ਨਵੀਂ ਭਰਤੀ ਕੀਤੀ ਹੋਵੇ, ਅਤੇ ਫਰਾਡ ਆਦਮੀ ਇੱਥੇ ਆ ਕੇ ਗੱਲਾਂ ਕਰਦੇ ਆ ਆਪਣਾ ਉੱਥੇ ਦਾ, ਇਹਨਾਂ ਨੂੰ ਚਾਹੀਦਾ ਇੱਥੇ ਤਾਂ ਝਾੜੂ ਖਿਲ ਰਿਹਾ ਪਿਆ ਵਿਚਾਰਾ, ਉਹ ਤਾਂ ਨਹੀਂ ਇਕੱਠਾ ਹੋਣਾ, ਹੁਣ ਦਿੱਲੀ ਸਾਹਮਣ ਕਿਤੇ ਉਹ ਨਾ ਉੱਡ ਜਾਵੇ ਇਹਨਾਂ ਕਿੱਥੋਂ। ਏਜੰਡਾ ਨਹੀਂ ਹੋ ਗਿਆ? ਉੱਤਰਾਖੰਡ ਦੇ ਵਿੱਚ ਵੀ ਉਹਨਾਂ ਨੇ ਸਿੱਖਿਆ ਮਾਡਲ ਪੇਸ਼ ਕੀਤਾ, ਯੂਪੀ ਦੇ ਵਿੱਚ ਵੀ ਸੰਜੇ ਸਿੰਘ ਨੇ ਆਪ ਪੇਸ਼ ਕੀਤਾ, ਅਤੇ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ ਗੁੰਮਰਾਹ ਦੀ ਰਾਜਨੀਤੀ ਹੋ ਰਹੀ ਆ? ਪ੍ਰਗਟ ਸਿੰਘ ਨੇ ਆਪ ਇਸ ਗੱਲ ਦੀ ਪੁਸ਼ਟੀ? ਮੈਂ ਤੁਹਾਨੂੰ ਕਿਹਾ ਕਿ ਬੜੀ ਜਲਦੀ ਅਸੀਂ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਇਹ ਸੱਚ ਲੈ ਕੇ ਆਵਾਂਗੇ, ਔਰ ਮੈਂ ਬੜੀ ਜਲਦੀ ਦਿੱਲੀ ਜਾ ਰਿਹਾ, ਔਰ ਦਿੱਲੀ ਦੇ ਵਿੱਚ ਜਿਹੜਾ ਕਹਿੰਦੇ ਆ ਕਿ ਇਹਨਾਂ ਨੂੰ ਆਈਨਾ ਦਿਖਾਵਾਂਗੇ, ਲੋਕ ਦਿੱਲੀ ਦੇ ਦੱਸਣਗੇ ਕਿ ਕਿੰਨੇ ਲੋਕਾਂ ਨੂੰ ਨੌਕਰੀਆਂ ਰੱਖੀਆਂ। ਸਫਾਈ ਕਰਮਚਾਰੀਆਂ ਕੋਲ ਜਾਵਾਂਗਾ ਮੈਂ, ਟੀਚਰਾਂ ਦੇ ਕੋਲ ਜਾਵਾਂਗਾ ਮੈਂ, ਇੰਡਸਟਰੀ ਵਾਲੇ ਕੋਲ ਜਾਵਾਂਗਾ ਮੈਂ, ਆਮ ਲੋਕਾਂ ਕੋਲ ਜਾਵਾਂਗਾ, ਜਿੰਨੇ ਇੱਦਾਂ ਨੇ ਇੱਥੇ ਇਹ ਅਨਾਊਂਸਮੈਂਟਾਂ ਕੀਤੀਆਂ, ਹਰ ਅਨਾਊਂਸਮੈਂਟ ਦੀ ਦਿੱਲੀ ਦੇ ਵਿੱਚ ਹਵਾ ਕੱਢਾਂਗੇ। ਅਤੇ ਹਵਾ ਕੱਢਣ ਦੀ ਤੁਸੀਂ ਗੱਲ ਕਹਿ ਰਹੇ ਹੋ, ਸਿੱਧੂ ਸਾਹਿਬ ਦੀ ਮੈਂ ਗੱਲ ਕਰਾਂ, ਸਿੱਧੂ ਸਾਹਿਬ ਅੱਜ ਦਿੱਲੀ ਲੁਧਿਆਣੇ ਪਹੁੰਚੇ ਸੀ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਉਦਯੋਗ ਆਉਣਾ ਚਾਹੀਦਾ, ਬਾਦਲ ਸਰਕਾਰ ਨੇ ਕੁਛ ਨਹੀਂ ਕੀਤਾ, ਬਾਦਲ ਸਾਹਿਬ ਕਹਿੰਦੇ ਨੇ ਕਿ ਜਿਹੜੇ ਚੋਣ ਮੈਨੀਫੈਸਟੋ ਹੁੰਦਾ ਉਹਨੂੰ ਲੀਗਲ ਕੀਤਾ ਜਾਵੇ, ਅਤੇ ਕੀ ਲੀਗਲ ਹੋਣ ਨਾਲ ਉਹ ਜਿਹੜੇ ਵਾਅਦੇ ਨੇ ਉਹ ਪੂਰੇ ਹੋ ਜਾਣਗੇ ਜਿਹੜੇ ਇੰਨੇ ਸਮੇਂ ਤੋਂ ਨਹੀਂ ਹੋਏ? ਮੈਂ ਸਮਝਣਾ ਕਿ ਨਹੀਂ, ਕਾਂਗਰਸ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਤਾਂ ਪੂਰੇ ਹੋਏ, ਪੂਰੇ ਦੇਸ਼ ਨਾਲੋਂ ਜ਼ਿਆਦਾ ਕੰਮ ਪੰਜਾਬ ਦੇ ਵਿੱਚ ਹੋਇਆ। ਪਹਿਲਾ ਸੂਬਾ ਹੈ ਜਿੱਥੇ ਕਿਸਾਨਾਂ ਨੂੰ ਬਿਜਲੀ ਪਾਣੀ ਮੁਫਤ ਹੁੰਦਾ, ਪਹਿਲਾ ਸੂਬਾ 33% ਜਿੱਥੇ ਭੈਣਾਂ ਨੂੰ ਰਾਖਵਾਂ ਕਰਨਾ, ਪਹਿਲਾ ਸੂਬਾ ਹੈ ਜਿੱਥੇ ਵਿੱਚ ਜ਼ਿਲ੍ਹਾ ਪ੍ਰੀਸ਼ਦਾਂ ਬਲਾਕ ਸਮਤੀਆਂ ਅਤੇ ਕਾਰਪੋਰੇਸ਼ਨਾਂ ਦੇ ਵਿੱਚ 50% ਸੀਟਾਂ ਰਾਖਵੀਆਂ, ਔਰ ਪਹਿਲਾ ਸੂਬਾ ਆ ਜਿਨ੍ਹਾਂ ਨੇ ਬਿਜਲੀ ਦੇ ਰੇਟ ਸਾਰੇ ਦੇਸ਼ ਤੋਂ ਘੱਟ ਰੱਖੇ ਹੋਏ ਆ। ਇਹ ਪਹਿਲਾ ਸੂਬਾ ਆ ਕਿ ਜਿਨ੍ਹਾਂ ਨੇ ਅੱਜ ਦੀ ਰੇਟ ਦੇ ਅੰਦਰ ਪੈਟਰੋਲ ਡੀਜ਼ਲ ਰੇਟ ਸਭ ਤੋਂ ਘੱਟ ਆ। ਇਹ ਪਹਿਲਾ ਸੂਬਾ ਆ ਜਿਹੜੇ ਬੰਦੇ ਕੋਲ ਘੱਟ ਸੋਰਸ ਦੇ ਬਾਵਜੂਦ ਲੋਕਾਂ ਦਾ ਸਭ ਤੋਂ ਜ਼ਿਆਦਾ ਕੋਈ ਧਿਆਨ ਰੱਖਿਆ, ਅਤੇ ਪੰਜਾਬ ਦੀ ਸਰਕਾਰ ਨੇ ਰੱਖਿਆ। ਅੱਜ ਦੀ ਰੇਟ ਦੇ ਅੰਦਰ ਸਾਰੀਆਂ ਸਟੇਟਾਂ ਪੰਜਾਬ ਦੀ ਕਾਪੀ ਕਰਨਾ ਚਾਹੁੰਦੀਆਂ, ਪੰਜਾਬ ਦਾ ਮਾਡਲ ਲੈਣਾ ਚਾਹੁੰਦੀਆਂ, ਅਤੇ ਅੱਜ ਦਿੱਲੀ ਦੇ ਵਿੱਚ ਪੈਟਰੋਲ ਡੀਜ਼ਲ ਦਾ ਰੇਟ ਮਹਿੰਗਾ ਸਾਡੇ ਸਸਤਾ, ਔਰ ਬਿਜਲੀ ਦੇ ਰੇਟ ਉੱਥੇ ਮਹਿੰਗੇ ਆ ਸਾਡੇ ਸਸਤੇ ਆ, ਅਤੇ ਕਿਹੜਾ ਆ ਕੇ ਇੱਥੇ ਮਾਡਲ ਲਿਆ ਕੇ ਆਉਣਾ ਚਾਹੁੰਦੇ ਆ? ਕੇਜਰੀਵਾਲ ਦਾ ਫਰੋਡ ਮਾਡਲ, ਫੇਲ ਮਾਡਲ, ਉਹ ਲਾਗੂ ਇੱਥੇ ਨਹੀਂ ਹੋਏਗਾ। ਅਤੇ ਦੂਜੀ ਗੱਲ ਸਿੱਧੂ ਸਾਹਿਬ ਦੀ ਕਰਾਂ, ਉਹ ਪੰਜਾਬ ਦੇ ਮਾਡਲ ਦੀ ਲਗਾਤਾਰ ਗੱਲ ਕਰਦੇ ਨੇ, ਲੇਕਿਨ ਬੇਅਦਬੀ ਮਸਲੇ ਨੂੰ ਲੈ ਕੇ ਉਹ ਲਗਾਤਾਰ ਜਿਹੜੀ ਆਪਣੀ ਜੰਗ ਚਲਾ ਰਹੇ ਨੇ, ਤੁਸੀਂ ਵੀ ਨਾਲ ਖੜੇ ਹੋ ਵਕਤ ਵਕਤ 'ਤੇ, ਤੁਸੀਂ ਵੀ ਉਹਦੀ ਇਨਸਾਫ ਦੀ ਮੰਗ ਕਰਦੇ ਰਹਿੰਦੇ ਹੋ, ਅਤੇ ਹੁਣ ਉਹਨਾਂ ਨੇ ਐਲਾਨ ਕਰਤਾ ਸੀ ਜਦ ਮੋਗੇ ਗਏ ਸੀ ਸਿੱਧੂ ਸਾਹਿਬ ਕਿ ਮੈਂ ਅਮਨ ਅਨਸਨ 'ਤੇ ਬਹਿ ਜੂੰਗਾ, ਅਤੇ ਕੀ ਲੱਗਦਾ ਕਿ ਉਹਦੇ ਨਾਲ ਜਿਹੜੀ ਰਿਪੋਰਟ ਦੀ ਉਹ ਗੱਲ ਕਹਿੰਦੇ ਨੇ ਕਿ ਸਾਰਵਜਨਿਕ ਹੋਣੀ ਚਾਹੀਦੀ ਆ, ਜਨਤਾ ਸਾਹਮਣੇ ਹੋਣੀ ਚਾਹੀਦੀ ਆ, ਆ ਜਾਏਗੀ ਜਾਂ ਉਹਨਾਂ ਨੂੰ ਬੈਠਣਾ ਪਏਗਾ? ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਅਜਿਹੀ ਚੀਜ਼, ਕਿਉਂਕਿ ਹਾਈਕੋਰਟ ਦੇ ਵਿੱਚ ਮਾਮਲਾ ਹੈਗਾ, ਪੰਜਾਬ ਸਰਕਾਰ ਨੇ ਵੀ, ਕਿਉਂਕਿ ਨਵਜੋਤ ਸਿੰਘ ਸਿੱਧੂ ਸਾਡੇ ਪ੍ਰਧਾਨ ਹੈ, ਉਹਨਾਂ ਦੇ ਜੋ ਵੀ ਦਿਸ਼ਾ ਨਿਰਦੇਸ਼ ਹੈ ਉਹਨਾਂ ਦੇ ਚੱਲਦੇ ਹੋਏ ਅਸੀਂ ਹਾਈਕੋਰਟ ਦੇ ਵਿੱਚ ਵੀ ਅਪੀਲ ਕੀਤੀ ਹੈ ਕਿ ਉਸ ਰਿਪੋਰਟ ਨੂੰ ਜਨਤਕ ਕੀਤਾ ਜਾਏ, ਔਰ ਮੈਨੂੰ ਲੱਗਦਾ ਜਲਦੀ ਜਨਤਕ ਵੀ ਹੋਏਗੀ, ਔਰ ਜਿਹੜੇ ਵੀ ਕੋਈ ਲੋਕ ਦੋਸ਼ੀ ਹੈ ਉਹ ਸਲਾਖਾਂ ਪਿੱਛੇ ਫਿਉਣਗੇ। ਅਤੇ ਇੱਕ ਹੋਰ ਬੜਾ ਅਹਿਮ ਮਸਲਾ ਬੇਅਦਬੀ ਦੇ ਮਸਲੇ ਨਾਲ ਹੀ SYL ਦਾ ਮਸਲੇ ਦਾ ਜ਼ਿਕਰ ਇੱਥੇ ਕਰਨਾ ਬਣਦਾ ਜ਼ਰੂਰੀ ਹੈ, ਕਿਉਂਕਿ SYL ਦੇ ਮਸਲੇ 'ਤੇ ਕੈਪਟਨ ਅਮਰਿੰਦਰ ਸਿੰਘ ਅਤੇ ਮਨੋਹਰ ਲਾਲ ਖੱਟਰ, ਮੈਂ ਆਪ ਦੇਖਿਆ ਕਿ ਟਵਿੱਟਰ ਹੋ ਗਏ ਸੀ, ਅੱਜ ਕੱਲ੍ਹ ਜੱਫੀਆਂ ਪੈ ਰਹੀਆਂ ਨੇ, ਅਤੇ ਕੀ ਲੱਗਦਾ ਕਿ ਆਉਂਦੇ ਦਿਨਾਂ ਦੇ ਵਿੱਚ ਕੈਪਟਨ ਸਾਹਿਬ ਹੀ ਕਾਂਗਰਸ ਲਈ ਚੁਣੌਤੀ ਹੋ ਜਾਣਗੇ? ਬਈ, ਇਹਨਾਂ ਦੋਨਾਂ ਗੱਲਾਂ ਦਾ ਫੈਸਲਾ ਉਹਨਾਂ ਦੋਨਾਂ ਮੁੱਖ ਮੰਤਰੀਆਂ ਨੂੰ ਦੇਣਾ ਚਾਹੀਦਾ, ਉਹ ਦੱਸ ਦੇਣ ਕਿ ਉਹਨਾਂ ਦਾ ਹੁਣ ਸਟੈਂਡ ਕੀ ਹੈ, ਆਪਣੇ ਸਟੈਂਡ ਨੂੰ ਕਲੀਅਰ ਉਹਨਾਂ ਦੋਨਾਂ ਨੂੰ ਕਰਨਾ ਚਾਹੀਦਾ। ਕੇਂਦਰ ਸਰਕਾਰ ਨੇ ਖੇਤੀਬਾੜੀ ਕਾਨੂੰਨ ਵਾਪਸ ਲੈ ਲਏ, ਤੁਸੀਂ ਕੀ ਕਹੋਗੇ? ਮੈਂ ਤਾਂ ਕਹਾਂਗਾ ਕਿ ਖੇਤੀਬਾੜੀ ਕਾਨੂੰਨ ਜੇਕਰ ਵਾਪਸ ਲੈਣੇ ਸੀ ਤਾਂ ਬਣਾਈ ਕਿਉਂ ਭਾਈ? ਇਹ ਕਿਹੜੇ ਭੜੂਏ ਨੇ ਕਿਹਾ ਸੀ ਕਿ ਖੇਤੀਬਾੜੀ ਕਾਨੂੰਨ ਬਣਾ ਲਓ? ਨਾਲੇ ਵੱਡੇ ਘਰਾਣਿਆਂ ਦੇ ਕੋਲੋਂ ਇਹ ਖੇਤੀਬਾੜੀ ਕਾਨੂੰਨ ਬਣੇ, ਕੋਈ ਪਾਰਲੀਮੈਂਟ 'ਚ ਬਣੇ, ਕੋਈ ਸਿਲੈਕਟ ਕਮੇਟੀ 'ਚ ਗਏ, ਕੋਈ ਸਟੈਂਡਿੰਗ ਕਮੇਟੀ 'ਚ ਪਾਰਲੀਮੈਂਟ 'ਚ ਗਏ ਹੋਣ, ਜਾਂ MPਾਂ ਨੇ ਕੀਤਾ ਹੋਇਆ, ਜਾਂ ਪਾਰਲੀਮੈਂਟ ਦੇ ਅੰਦਰ ਜਾਂ ਰਾਜ ਸਭਾ 'ਚ ਕੋਈ ਇਹਦੀ ਡਿਬੇਟ ਹੋਈ ਹੋਵੇ? ਇਹ ਤਾਂ ਸਿਰਫ ਫਰਾਡ ਕੀਤਾ ਸੀ, ਉਹਨਾਂ ਨੇ ਠੱਗੀ ਮਾਰੀ ਸੀ, ਜਦੋਂ ਕਿਸਾਨ ਸਿਰ ਚੜ੍ਹ ਕੇ ਬੋਲੇ ਆ ਤਾਂ ਉਹਨਾਂ ਨੇ ਆਪਣੀ ਠੱਗੀ ਵਾਪਸ ਲੈ ਲਈ। ਅਤੇ ਕਾਂਗਰਸ ਦੀ ਲਿਸਟ ਕਦੋਂ ਤੱਕ ਆ ਜਾਏਗੀ, ਕਿਉਂਕਿ ਸਾਰੇ ਇੰਤਜ਼ਾਰ ਕਰ ਰਹੇ? ਕੋਈ ਗੱਲ ਨਹੀਂ, ਜਲਦੀ ਆਏਗੀ, ਬੜੀ ਜਲਦੀ, ਜਿਹੜੇ ਸਾਡੇ ਔਰਗਨਾਈਜੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਹੈ ਔਰ ਜਿਹੜੇ ਪੰਜਾਬ ਦੇ ਹੈ ਉਹਨਾਂ ਦੀ 10 ਦਿਨ 'ਚ ਲਿਸਟ ਆ ਰਹੀ। ਚਲੋ ਵੀਰਕਾ ਸਾਹਿਬ, ਬਹੁਤ ਬਹੁਤ ਧੰਨਵਾਦ, ਅਤੇ ਸਾਡੇ ਨਾਲ ਵੀਰਕਾ ਸਾਹਿਬ ਸੀ, ਕਾਫੀ ਅਹਿਮ ਮਸਲਿਆਂ 'ਤੇ ਗੱਲਬਾਤ ਕੀਤੀ, ਅਤੇ ਹੁਣ ਛੇਤੀ ਹੀ ਕਾਂਗਰਸ ਦੀ ਜਿਹੜੀ ਲਿਸਟ ਹੈ ਕੈਂਡੀਡੇਟਾਂ ਦੀ ਪੰਜਾਬ ਦੇ ਵਿੱਚ, ਕਿੱਥੋਂ ਕੌਣ ਉਮੀਦਵਾਰ